हाँ जी दोस्तों, मैं आज थोनों एक कहानी सुनानी है। कहानी सुना मेरा काम है, पर मैं एक किसी की कहानी सुनानी है। किसी ने मैनू सुनाई, मैनू उन्हें यह कह के सुनाई कि ये कहानी की कहानी लिखो। मैं उन्होंने कहा भाई, मैं जिन्या कहानियां लिखिया, मैं कहानियां मेरे तक आई, मैं कहानी मैनू कोई लैके नहीं आया, अपने आप आईया। अपना अपना बंदे का लिखण का तरीका, मेरा अपना लिखण का तरीका कि मैं कहानी मेरे को आती है ज मैं कहानी को पहुँचदा, पर कोई होर कहानी नहीं मैं दिता, ना अखबारा ना कोई। खैर, एक बंदा है मुंडा, यंग मुंडा, शिव। शिव जो है ये यंग मुंडा मेरे ना ये कम करता, वो अपनी गल्लां करता रहिंदा जिंदगी दियां। और तुसीं देख के दस सकते हो, अमीर घर का मुंडा होएगा, पढ़िया लिखिया, मर्सडीज दे कोल आ, SLK स्पोर्ट कार, ते जॉब सुधारना, कोई बड़ी जॉब नहीं जी जिथे असं कम करते हैं, तो उस जॉब लिए गड्डी बड़ी है, पर जरूर बैकग्राउंड बड़ी होएगी। तो उन्हें मैनू एक दिन कहानी सुनाई कि शिव दे एक चाचा ते डैडी लंडन में रहिंदे आ, दोनों भरा सके भरा, पर दोनों च फर्क काफ़ी है। जिहड़ा उहदा चाचा आ उह बहुता इन्ना कम करने वाला बंदा नहीं, लेजी बंदा थोड़ा जिहा, ते कई बंदे होंदे ना बहुते हिम्मत वाले नहीं होंदे, थोड़ा जिहा ढिल्ला बंदा। तो जिहड़ा उहदा डैडी आ, उहदा जिहड़ा फादर आ, उह बंदा बहुत तेज आ, उहदा बाद शोबिज नाल आ, उह इंडिया तों जां पाकिस्तान तों ड्रामे वाले जां प्रोग्राम करन वाले उहनां नूं सद्दा ते उहनां दे प्रोग्राम करवाउंदा, ते उहदे हिसाब नाल उहदा कम अप एंड डाउन चलदा रहिंदा, कदे चल गया कदे फेल हो गया, कदे चल गया कदे फेल हो गया। इस तरीके नाल उह किसे वेले उहदे कोल बहुत पैसे हुंदे आ, किसे वेले नहीं भी हुंदे, पर उहदा एक उस मुआशरे च ना, उस जिथे उहदे बाकवा उहदे रिश्तेदार उत्थे उहदा बहुत वड्डा नाम, उहदी फैमिली च वड्डा नाम, उहदी फैमिली च उहदे फैसले उह तों सुण के उहदी सलाह ना हुंदे। जिहड़ा पैसा हुंदा उह जिहड़े कमले, जिहड़े घर कोठी दाने कमले वी सियाणे। ते मैनू शिव कहिंदा वी जिहड़ा मेरा चाचा आ मैनू बहुत बुली करदा, बहुत दबकदा, बहुत मतलब पैंदा, मारदा कुटदा नहीं पैंदा, क्योंकि इस मुल्क विच मार मारना कुटना तो बच्चे नू बहुत वड्डी गल आ, वी मैनू मेरी हर गल ते मेरी नोक टोक करदा। कहिंदा उहदे अपने दो मुंडे कुड़ी अपने भी आ, उहनां नू कदे नहीं करदा, मैनू करदा। उह कहिंदा मैं बड़ा उहदे कोल तंग हुंदा सी, हुण तां वड्डा हो गया ना, शिव वड्डा हुण तां उह लंबा उच्चा बंदा, आम बंदे नूं कछ विच चक्के दौड़ जाए, इन्ना मतलब स्ट्रोंग मुंडा। पर कहिंदा वी मैनू बहुत तंग करदा सी चाचा मेरा। कहिंदा मैं अपनी माँ नूं कहिंदा सी वी ये की गल आ, मैनू क्यों तंग करदा। उह मेरी माँ कहिंदी सी वी जिहड़े चाचा हुंदा डैडी हुंदा थोड़ा पेर दी थां ते हुंदा, इस करके उह तेरा बापू अपने सांभे, कोई एडी गल नहीं। ते खैर, एक दिन मैं उह मैनू कहिंदा वी उह शिव दीआं गल्लां, कहिंदा जदों मैं 18 साल दा होया ते एक दिन मैनू मेरी चाची ने ते मेरी माँ ने कोल बिठा लिया। उन्होंने कहा वी देख शिव, तू अज 18 साल दा हो गया, तैनूं असीं एक गल दसनी चाहुंदे आ। शिव तां उहदे इक छोटा 10 साल छोटा भरा वी हैगा, अमर उहदा नाम आ। अमर ते शिव दो जिहड़े सगे भरा हैगे, इह 10 साल छोटा मतलब शिव तों अमर। ते ਉਹ ਕਹਿੰਦੇ ਵੀ ਉਹਨਾਂ ਨੂੰ ਚਾਚੀ ਨੇ ਅਤੇ ਉਹਦੀ ਮਾਂ ਨੇ ਕੋਲ ਬਿਠਾ ਲਿਆ, ਕਹਿੰਦੇ ਸ਼ਿਵ ਦੇਖ ਬੇਟਾ, ਜੇ ਤੂੰ ਜਿਹੜਾ ਨਾ, ਉਹਦੀ ਮਾਂ ਕਹਿੰਦੀ ਵੀ ਦੇਖ ਬੇਟਾ, ਅਮਰ ਤਾਂ ਹੈਗਾ ਮੇਰਾ ਬੇਟਾ, ਮੈਂ ਜੰਮਿਆ, ਪਰ ਤੈਨੂੰ ਮੈਂ ਨਹੀਂ ਜੰਮਿਆ। ਤੂੰ ਬੇਟਾ ਮੇਰਾ ਹੀ ਆ, ਪਰ ਤੈਨੂੰ ਮੈਂ ਨਹੀਂ ਜੰਮਿਆ, ਤੈਨੂੰ ਤੇਰੀ ਚਾਚੀ ਨੇ ਜੰਮਿਆ। ਅਤੇ ਕਹਿੰਦਾ ਇਹ ਸ਼ਿਵ ਹੈਰਾਨ ਹੋ ਗਿਆ ਵੀ ਇਹ ਕੀ ਹੋ ਰਿਹਾ, ਵੀ ਮੇਰੀ ਲਾਈਫ 'ਚ ਮੈਂ ਉਹ ਮੇਰੀ ਮਾਂ ਸਾਰੀ ਉਮਰ ਰਹੀ, ਹੁਣ ਮੈਨੂੰ ਅਚਾਨਕ ਕਹਿੰਦੇ ਬਈ ਇਹ ਤੇਰੀ ਮਾਂ ਨਹੀਂ ਹੈ। ਉੱਦਾਂ ਨਹੀਂ ਫਿਲਮੀ ਸਿਚੁਏਸ਼ਨ ਤਾਂ ਹੁੰਦੀ ਆ, ਪਰ ਰੀਅਲ ਲਾਈਫ ਦੀ ਸਿਚੁਏਸ਼ਨ। ਸ਼ਿਵ ਉੱਥੇ, ਸ਼ਿਵ ਕਹਿੰਦਾ ਵੀ ਮੈਂ ਕਮਲਾ ਜਿਹਾ ਹੋ ਗਿਆ, ਵੀ ਇਹ ਕੀ ਹੋ ਗਿਆ, ਇਹ ਮੇਰੀ ਮਾਂ ਆਇਆ, ਇਹ ਮੇਰੀ ਚਾਚੀ ਮੇਰੀ ਮਾਂ ਆ, ਮੇਰੀ ਮਾਂ ਜਿਹੜੀ ਉਹ ਮੇਰੀ ਮਾਂ ਨਹੀਂ ਹੈ, ਵੀ ਕੀ ਗੱਲਾਂ ਇਹ। ਕਹਿੰਦਾ ਮੈਂ ਕਮਲਾ ਜਿਹਾ ਹੋ, ਕਹਿੰਦਾ ਮੈਂ ਨਾ ਉੱਥੋਂ ਉੱਠ ਕੇ ਦੌੜ ਤੁਰਿਆ ਅਤੇ
ਮੈਂ ਦੌੜਦਾ ਗਿਆ ਮੈਨੂੰ ਕਹਿੰਦਾ ਤੁਸੀਂ ਐਕਸਪੈਕਟ ਕਰੋ ਭਾਅ ਜੀ ਵੀ ਮੇਰੀ ਸਿਚੁਏਸ਼ਨ ਕੀ ਹੋਵੇਗੀ, ਮੇਰੀ ਮੈਂਟਲ ਸਿਚੁਏਸ਼ਨ ਉਸ ਵੇਲੇ ਕੀ ਹੋਏਗੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਸ਼ਿਵ ਦੇਖ, ਇਹ ਜਿਹੜੀ ਤੇਰੀ ਗੱਲ ਹੈ ਨਾ, ਮੈਂ ਇੱਥੇ ਕਹਾਣੀ ਨਹੀਂ ਲਿਖ ਸਕਦਾ, ਕਿਉਂਕਿ ਕਹਾਣੀ ਫਸਟ ਹੈਂਡ ਅਨੁਭਵ 'ਤੇ ਲਿਖੀ ਜਾਂਦੀ ਆ, ਮੇਰਾ ਐਕਸਪੀਰੀਅੰਸ ਨਹੀਂ ਇਹਦੇ ਬਾਰੇ, ਕਿਉਂਕਿ ਮੈਂ ਤੂੰ ਇਹ ਗੱਲ ਕਹਿੰਦਾ ਤੂੰ ਫੀਲ ਕਰਦਾ, ਤੂੰ ਇਹਨੂੰ ਐਕਸਪਲੇਨ ਕਰਕੇ ਦੇ, ਤੂੰ ਇਹਦੇ ਬਾਰੇ ਲਿਖ, ਤੂੰ ਇਹਦੇ ਬਾਰੇ ਬੋਲ। ਉਹ ਕਹਿੰਦਾ ਭਾਅ ਜੀ ਮੈਂ ਵੀ ਨਹੀਂ ਬੋਲ ਸਕਦਾ ਇਹਦੇ ਬਾਰੇ, ਮੈਨੂੰ ਵੀ ਅਨੁਭਵ ਨਹੀਂ। ਕਹਿੰਦਾ ਮੈਂ ਕਈ ਦਿਨ ਦੌੜਾ ਫਿਰਦਾ ਰਿਹਾ, ਪਾਰਕਾਂ ਵਿੱਚ ਚਲ ਗਿਆ, ਇੱਧਰ ਚਲ ਗਿਆ, ਕਮਲਾ ਹੋ ਗਿਆ। ਕਹਿੰਦਾ ਮੈਂ ਬੜਾ ਪਰੇਸ਼ਾਨ ਹੋ ਗਿਆ, ਅਤੇ ਵੀ ਵੇਖ ਕੀ ਆ ਮੇਰੀ ਮਾਂ, ਜਿਹੜੀ ਮੇਰੀ ਮਾਂ ਹੀ ਨਹੀਂ ਹੈ, ਉਹ ਮੇਰਾ ਪੇ, ਜਿਹੜਾ ਮੇਰਾ ਪੇ ਹੀ ਨਹੀਂ ਹੈ, ਅਤੇ ਇਹ ਕੀ ਚੱਕਰ ਆ। ਕਹਿੰਦਾ ਮੈਂ ਕਹਿੰਦਾ ਬੜਾ ਪਰੇਸ਼ਾਨ ਹੋਇਆ, ਅਤੇ ਕਹਿੰਦਾ ਮੇਰੀ ਮਾਂ ਕਹਿੰਦੀ ਵੀ ਦੇਖ ਸ਼ਿਵ, ਵੀ ਸਾਡੇ ਘਰ ਬੱਚਾ ਹੈ ਨਾ ਸੀ, ਤੇਰੀ ਚਾਚੀ ਦੇ ਤਿੰਨ ਮੁੰਡੇ ਸੀ, ਇੱਕ ਮੁੰਡਾ ਜਿਹੜਾ ਤੂੰ ਸੀ ਅਸੀਂ ਉਹਨੂੰ ਗੋਦ ਲੈ ਲਿਆ ਸੀ, ਉਸ ਤੋਂ ਬਾਅਦ 10 ਸਾਲ ਬਾਅਦ ਸਾਡੇ ਬੱਚਾ ਹੋ ਗਿਆ ਜਿਹੜਾ ਅਮਰ ਆ, ਅਤੇ ਇਸ ਤਰ੍ਹਾਂ ਸਾਡਾ ਘਰ ਬੱਸ ਗਿਆ। ਤੂੰ ਸਾਡੇ ਲੱਕੀ ਆ ਵੀ ਸਾਡੇ ਵੀ ਬੱਚਾ ਹੋ ਗਿਆ, ਤੂੰ ਵੀ ਬੱਚਾ ਸਾਡਾ, ਪਰ ਤੈਨੂੰ ਤਾਂ ਕਿਉਂਕਿ ਤੈਨੂੰ ਬਾਹਰੋਂ ਕੋਈ ਦੱਸੇ ਇਸ ਲਈ ਤੈਨੂੰ ਅਸੀਂ ਇਹ ਗੱਲ ਦੱਸੀ ਹੈ। ਅਤੇ ਉਹ ਸ਼ਿਵ ਲਈ ਬੜਾ, ਆਹ ਜਿਹੜਾ ਮੇਰਾ ਆਹ ਚਾਚਾ ਹੀ ਨਹੀਂ ਹੈ, ਮੇਰਾ ਅਜੇ ਹੀ ਨਹੀਂ ਹੈ, ਉਹ ਜਿਹੜੇ ਰਿਸ਼ਤਿਆਂ ਲਈ ਇੱਕ ਜੰਗਲ ਜਿਹਾ ਵਿੱਚ ਉਹ ਘੁੰਮ ਗਿਆ। ਅਤੇ ਉਹ ਮੈਨੂੰ ਸ਼ਿਵ ਦੇ ਬਾਰੇ ਗੱਲ ਕਰਦਾ ਕਰਦਾ ਬੜਾ ਜਜ਼ਬਾਤੀ ਹੋ ਗਿਆ, ਬੜਾ ਉਹਨੇ ਉਹਦੀਆਂ ਅੱਖਾਂ ਭਰ ਆਈਆਂ। ਕਹਿੰਦਾ ਭਾਅ ਜੀ ਪੁੱਛੋ ਕੁਛ ਨਾ, ਮੈਂ ਬੇਤੇ ਕੀ ਬੀਤੀ ਹੈ। ਮੈਂ ਕਿਹਾ ਬਈ ਸ਼ਿਵ ਇਹ ਜਿਹੜੀ ਤੇਰੀ ਕਹਾਣੀ ਆ ਮੈਂ ਨਹੀਂ ਲਿਖ ਸਕਦਾ, ਤੇਰਾ ਅਨੁਭਵ ਆ ਇਹ, ਮੈਂ ਨਹੀਂ ਲਿਖ ਸਕਦਾ ਤੇ ਕਹਾਣੀ। ਕਹਿੰਦਾ ਭਾਅ ਜੀ ਇਹ ਤਾਂ ਕਹਾਣੀ ਨਹੀਂ, ਕਹਾਣੀ ਤਾਂ ਹਾਲੇ ਅੱਗੇ ਆ। ਮੈਂ ਕਿਹਾ ਅੱਛਾ, ਵੀ ਤੂੰ ਮੈਨੂੰ ਇਹ ਚੱਕਰ 'ਚ ਲਿਆ ਕੇ ਪਾ ਲਿਆ, ਵੀ ਕਹਾਣੀ ਅੱਗੇ ਕਿੱਥੇ ਆ ਗਈ। ਕਹਿੰਦਾ ਮੈਂ ਕਹਿੰਦਾ ਮੁੜ ਆਇਆ, ਕਹਿੰਦਾ ਮੈਨੂੰ ਮੇਰੀ ਮਾਂ ਨੇ, ਮੈਂ ਦੌੜਾ ਫਿਰਦਾ ਸੀ, ਪਾਰਕਾਂ 'ਚ ਚਲੇ ਗਿਆ, ਮੈਂ ਉੱਧਰ ਚਲੇ ਗਿਆ, ਹੋਰ ਚਲ ਗਿਆ, ਕਿਸੇ ਗਲਤ ਬੰਦਿਆਂ ਨੂੰ ਮਿਲ ਗਿਆ, ਅਤੇ ਉੱਥੋਂ ਮੈਂ ਦੇਖਿਆ, ਪਰ ਮੇਰੀ ਮਾਂ ਨੇ ਜਿਹੜੀ ਜਿਹਨੇ ਮੈਨੂੰ ਅਡੋਪਟ ਕੀਤਾ ਸੀ, ਉਹਨੂੰ ਅਡੋਪਟਡ ਮਾਂ ਉਹਨੂੰ ਕਹਿੰਦੇ ਕਹਿ ਕੇ, ਵੀ ਉਹ ਮੈਨੂੰ ਲੱਭ ਕੇ, ਜਿੱਦਾਂ ਮਾਵਾਂ ਲੱਭਦੀਆਂ ਬੱਚਿਆਂ ਨੂੰ, ਉਹ ਲੱਭ ਕੇ ਮੈਨੂੰ ਲੈ ਕਰ, ਲਿਆ ਕੇ ਮੈਨੂੰ ਲੁੱਕ ਆਫਟਰ ਕੀਤਾ, ਵੀ ਦੇਖ ਤੂੰ ਉਹ ਤੇਰੀ ਮਾਂ ਅਡੋਪਟ ਤੇਰੀ ਉਹਨੇ ਜਨਮ ਦਿੱਤਾ, ਵੀ ਉਹ ਤੇਰੀ ਬਰਥ ਮਦਰ ਆ, ਪਰ ਮੈਂ ਤੇਰੀ ਮਾਂ ਆ, ਮੈਂ ਹੀ ਮਾਂ ਆ ਤੇਰੀ। ਕਹਿੰਦਾ ਮੈਨੂੰ ਵੀ ਤਾਂ ਇਹੀ ਫੀਲ ਹੁੰਦਾ, ਮੇਰੀ ਇਹ ਮਾਂ, ਮੈਨੂੰ ਇਹਨੇ ਪਾ, ਮੈਂ ਇਹਦੇ ਕੋਲ ਰਿਹਾ, ਮੈਨੂੰ ਤਾਂ ਪਤਾ ਨਹੀਂ ਵੀ ਮੇਰੀ ਦੂਜੀ ਮਾਂ ਨੇ ਮੈਨੂੰ ਕਿਸੇ ਜਨਮ ਹੋਰ ਦਿੱਤਾ, ਅਤੇ ਉਹਦੇ ਮੇਰੀ ਕੋਈ ਫੀਲਿੰਗ ਵੀ ਹੈ ਨਹੀਂ, ਕਹਿੰਦਾ ਚਾਚੀ ਲਈ। ਅਤੇ ਫਿਰ ਹੌਲੀ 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 ਲਾਈਫ ਨੋਰਮਲ ਆ ਗਈ। ਕਹਿੰਦਾ ਮੈਂ, ਕਹਿੰਦਾ ਮੈਂ ਅੱਬੇ ਨੂੰ ਕਿਹਾ ਵੀ ਅੱਬਾ ਵੀ ਤੂੰ ਕੀ ਕੀ ਕੀਤਾ, ਤੂੰ ਇਹ ਤੈਨੂੰ ਕੀ ਲੋੜ ਪੈ ਗਈ ਵੀ ਬੱਚਾ ਅਡੋਪਟ ਕੀਤਾ। ਕਹਿੰਦਾ ਦੇਖ ਵੀ ਸਾਡਾ ਵਿਆਹ ਹੋਏ ਨੂੰ ਕਈ ਸਾਲ ਹੋ ਗਏ ਸੀ, ਸਾਡੇ ਬੱਚਾ ਨਸੀਬ ਹੋਇਆ, ਉੱਧਰ ਤੇਰੇ ਚਾਚੇ ਦੇ ਤਿੰਨ ਮੁੰਡੇ ਹੋ ਗਏ, ਕੁੜੀ ਹੋ ਗਈ, ਵੀ ਅਸੀਂ ਕਿਹਾ ਵੀ ਚਲੋ ਇੱਕ ਬੱਚਾ ਤੋਂ ਲੈ ਲੈਂਦੇ ਹਾਂ। ਸਭ ਨੇ ਕਿਹਾ ਵੀ ਠੀਕ ਹੈ, ਵੀ ਅਸੀਂ ਤੈਨੂੰ ਅਡੋਪਟ ਕਰ ਲਿਆ, ਲੀਗਲੀ ਸਭ ਕੁਛ ਕਰਕੇ ਅਡੋਪਟ ਕਰ ਲਿਆ, ਤੈਨੂੰ ਦੱਸਣਾ ਵੀ ਜ਼ਰੂਰੀ ਸੀ, ਅਤੇ ਇਸ ਕਰਕੇ ਅਸੀਂ ਅਡੋਪਟ ਕਰ ਲਿਆ। ਅਤੇ ਮੈਂ ਕਿਹਾ ਚਲੋ ਠੀਕ ਹੋ ਗਿਆ, ਜੋ ਕੁਛ ਵੀ ਹੋ ਗਿਆ, ਅਸੀਂ ਸੈਟਲ ਹੋ ਗਏ, ਦੁਬਾਰਾ ਅੱਬੇ ਨਾਲ ਗੱਲਾਂ ਹੋ ਗਈਆਂ, ਸਭ ਕੁਛ ਹੋ ਗਿਆ। ਕਹਿੰਦਾ ਅੱਬਾ ਮੈਨੂੰ ਇੱਕ ਗੱਲ ਦੱਸ, ਵੀ ਜੇ ਮੇਰਾ ਜੇ ਉਹ ਮੇਰਾ ਜਿਹੜਾ ਚਾਚਾ ਮੇਰਾ, ਉਹ ਅਸਲੀ ਫਾਦਰ ਉਹ ਆ, ਮੈਨੂੰ ਬੁਲੀ ਕਿਉਂ ਕਰਦਾ ਸੀ ਇੰਨਾ? ਮੇਰਾ ਅੱਬਾ ਕਹਿੰਦਾ ਵੀ ਗੱਲ ਇਹ ਆ ਵੀ ਬੁਲੀ ਤਾਂ ਕਰਦਾ ਸੀ ਕਿ ਉਹਨੇ ਤੈਨੂੰ ਸਾਨੂੰ ਅਡੋਪਟ ਕਰਨ ਲਈ ਇਸ ਕਰਕੇ ਦੇ ਦਿੱਤਾ ਸੀ ਕਿ ਮੈਂ ਉਸ ਵੇਲੇ ਅਮੀਰ ਸੀ ਬਹੁਤ, ਉਹਨੂੰ ਸੋਚਿਆ ਵੀ ਮੈਂ ਉਹਨੂੰ ਕੁਛ ਨਾ ਕੁਛ ਦਊਂਗਾ, ਝੜੂੰਗਾ, ਵੀ ਮੈਂ ਉਹਨੂੰ ਕੁਛ ਨਾ ਕੁਛ ਆਪਣੇ ਜੋ ਕੁਛ ਮੈਂ ਕਮਾਉਣ ਵਿੱਚ ਹਿੱਸਾ ਦਊਂਗਾ। ਕਹਿੰਦਾ ਜਦ ਮੈਂ ਉਹਨੂੰ ਨਹੀਂ ਸੀ ਹਿੱਸਾ ਦਿੰਦਾ, ਉਹਨੂੰ ਗੁੱਸਾ ਆਉਂਦਾ ਸੀ ਵੀ ਮੈਂ ਉਹਨੂੰ ਆਪਣਾ ਬੱਚਾ ਵੀ ਦਿੱਤਾ, ਸਾਲਾ ਮੈਨੂੰ ਦਿੰਦਾ ਕੁਛ ਨਹੀਂ, ਹੈ ਨਾ, ਭਰਾ ਤਾਂ ਮੇਰੇ ਹੀ ਆ, ਪਰ ਮੈਨੂੰ ਕਿਉਂ ਨਹੀਂ ਕੁਛ ਦਿੰਦਾ? ਕਹਿੰਦਾ ਉਹਦਾ ਗੁੱਸਾ ਤੇਰੇ 'ਤੇ ਨਿਕਲਦਾ ਸੀ।